ਪੱਤਿਆਂ ਦੀ ਭੰਡ ਤੇਰੀ ਕਿਉਂ ਸਿੱਲੀ ਹੋ ਗਈ, ਮਿੱਟੀ ਦੀ ਕੜਾਈ ਤੇਰੀ ਕਿਵੇਂ ਪਿੱਲੀ ਹੋ ਗਈ, ਤੇਰੇ ਸੇਕ ਨੂੰ ਕੀ ਵੱਜਿਆ ਦੁਗਾੜਾ, ਨੀ ਪੀੜਾਂ ਦਾ ਪਰਾਗਾ ਭੁੰਨ ਦੇ। ਉਹ ਪਰਵੇਦ ਅਲੀ ਸਾਹਿਬ ਆਖਦੇ ਨੇ ਕਿ ਦੁਗਾੜਾ ਦਾ ਕੀ ਮਤਲਬ ਹੈ, ਸੁੱਤਿਆਂ ਨੂੰ ਤਾਂ ਕੋਈ ਜਗਾਵੇ ਤੇ ਜਾਗਦਿਆਂ ਨੂੰ ਕੌਣ ਜਗਾਵੇ। ਕੁਝ ਲੋਕ ਜਿਹੜੇ ਨੇ ਨਾ ਜੀ, ਉਹ ਜਾਗਦਿਆਂ ਵੀ ਸੁੱਤੇ ਹੁੰਦੇ ਨੇ, ਤੇ ਕੁਝ ਦਾਨੇ ਜਾ ਸੁੱਤੇ ਹੋਏ ਵੀ ਜਾਗਦੇ ਹੁੰਦੇ। ਜ਼ਾਹਰੀ ਤੌਰ ਤੇ ਅਸੀਂ ਜਾਗਨੇ ਆ, ਲੇਕਿਨ ਅਸੀਂ ਸੁੱਤੇ ਆ। ਉਹ ਕੌਮਾਂ ਸੁੱਤੀਆਂ ਹੁੰਦੀਆਂ ਨੇ ਜਿਹੜੀਆਂ ਤਰੱਕੀ ਨਹੀਂ ਕਰਦੀਆਂ। ਅਸੀਂ ਅੱਜ ਵੀ ਦੁਨੀਆਂ ਦੀ ਵੱਡੀ ਤਰੀਨ ਮਕਰੂਜ਼ ਕੌਮ ਆ। ਹਾਂਜੀ ਵੇਖੋ, 100% ਦੇ ਇੱਥੇ ਕਿੰਨੇ ਰਕਬੇ ਜੇ ਕਣਕ ਹੁੰਦੀ ਹੈ ਤੇ ਅਸੀਂ ਆਟੇ ਖੁਣ ਰੋਂਦੇ ਫਿਰਨੇ ਆ। ਰੱਡੀ ਤੇ ਰੰਡੇ ਪਾ ਕੱਟ ਲੈਂਦੀ ਪਰ ਛੜੇ ਨਹੀਂ ਕੱਟਣ ਦਿੰਦੇ। ਸੋ ਸਾਨੂੰ ਚਾਹੀਦਾ ਕਿ ਜਿਹੜਾ ਬੰਦਾ ਦੁਖੀ ਏ ਉਹਨੂੰ ਹੌਸਲਾ ਦੇਈਏ, ਕੋਈ ਪਿੰਡ ਦਾ ਵੀ ਮਿਲੇ, ਕੋਈ ਵਡੇਰਾ ਮਿਲੇ, ਉਹਨੂੰ ਪਿਆਰ ਦੇ ਕੇ ਧੀਏ ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ। ਅਸੀਂ ਨਾ ਤੇ ਸਹੀ ਮੁਸਲਮਾਨ ਬਣ ਸਕੇ ਆ, ਨਾ ਸਹੀ ਇਨਸਾਨ ਬਣ ਸਕੇ ਆ। ਜਦੋਂ ਸਾਡੇ ਬੱਚੇ ਸੂਫੀਏ ਨੂੰ ਪੜਨਗੇ, ਬਾਬੇ ਫਰੀਦ ਨੂੰ ਪੜਨਗੇ, ਸ਼ਾਹ ਹੁਸੈਨ ਨੂੰ ਪੜਨਗੇ, ਬੁੱਲੇ ਸ਼ਾਹ ਨੂੰ ਪੜਨਗੇ, ਬਾਬਾ ਮੀਆਂ ਮੁਹੰਮਦ ਬਖਸ਼ ਸਾਹਿਬ ਨੂੰ ਪੜਨਗੇ, ਹਜ਼ਰਤ ਸੁਲਤਾਨ ਬਾਹੂ ਨੂੰ, ਬਾਬਾ ਫਰੀਦ ਨੂੰ ਪੜਨਗੇ, ਉਹਨਾਂ ਦੇ ਅੰਦਰ ਅਖਲਾਕ ਔਰ ਉਹ ਅਖਲਾਕ ਦੀਆਂ ਜਿਹੜੀਆਂ ਨੀਹਾਂ ਨੇ ਪੱਕੀਆਂ ਪੀੜ੍ਹੀਆਂ ਉਹਨਾਂ ਦੇ ਅੰਦਰ ਉਹਨਾਂ ਦੀ ਉਸਾਰੀ ਹੋਏਗੀ। ਪਿੱਛੋਂ ਰੋਂਦੀ ਹੈ ਚੁੱਲ੍ਹੇ ਦੇ ਕੋਲ ਬਹਿ ਕੇ ਤੇ ਪਹਿਲੋਂ ਸੱਸ ਨੂੰ ਮੰਗਦੀ। ਹਾਂਜੀ ਬਿਲਕੁਲ, ਉਹੋ ਹੀ ਮਾਂ ਜਿਹੜੀ ਆਂਦੀ ਸੀ ਯਾ ਅੱਲਾ ਜੋੜੀ ਰਲਾਈ, ਉਹ ਆਖਣ ਡਿਆ ਪੈਂਦੀ ਹੈ ਯਾ ਅੱਲਾ ਲੈ ਜੋੜੀ ਨੂੰ, ਤੂੰ ਜ ਕੇ ਪੁੱਛਣਾ ਵੀ ਹੋਇਆ ਕੀ ਆ, ਅੱਖਾਂ ਚ ਧੂੰ ਪੈ ਗਿਆ। ਅਸਲ ਚ ਉਹਨੂੰ ਸਾੜਾ ਉਸੇ ਨੂੰਹ ਦਾ ਆਂਦਾ। ਗੁੰਗੇ ਸੁਫਨਾ ਡਿੱਠਾ ਤੇ ਅੰਦਰੋਂ ਅੰਦਰ ਹੀ ਰੋਵੇ, ਮੈਂ ਚਾਵਾਂ ਦੀ ਘੋੜੀ ਚੜਿਆ ਵਾਂ ਵਿਆਹ ਚ, ਖਾਬ ਚ, ਸੁਪਨੇ ਵਿੱਚ, ਤੇ ਮੈਂ ਕਿਸੇ ਨਾਲ ਗੱਲ ਸਾਂਝੀ ਨਹੀਂ ਕਰ ਸਕਦਾ। ਬਿਸਮਿਲਲਾਹਿਰਰਹਿਮਾਨਿਰਰਹੀਮ, ਸ਼ੁਰੂ ਖੁਦਾ ਦੇ ਨਾਮੋਂ ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਪਿਆਰੇ ਵੇਖਣ ਵਾਲਿਓ, ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਅਤੇ ਸਕਾਫਤ ਦੇ ਫਰੋਗ ਅਤੇ ਵਧਾਵੇ ਅਤੇ ਚੜ੍ਹਤ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ ਯੂਟਿਊਬ ਚੈਨਲ ਮੇਲਾ ਟੀ ਵੀ ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸੱਤ ਬਿਸਮਿਲਾ ਅਤੇ ਜੀ ਆਇਆਂ ਨੂੰ ਆਖਦੇ ਹਾਂ। ਪਿਆਰਿਓ, ਸਾਡੀ ਇਹ ਬੇਨਤੀ ਹੈ ਵੀ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਲੱਗਾ ਹੋਇਆ ਘੰਟੀ ਦਾ ਬਟਨ ਜ਼ਰੂਰ ਦਬਾਇਆ ਜੇ। ਪਿਆਰਿਓ, ਸਾਡੇ ਵਲੌਗਸ ਨੂੰ ਲਾਈਕ ਅਤੇ ਸ਼ੇਅਰ ਵੀ ਕਰਿਆ ਕਰੋ ਅਤੇ ਆਪਣੇ ਕਮੈਂਟਸ ਸਾਨੂੰ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਵਾਸਤੇ ਬੜੀ ਹੱਲਾਸ਼ੇਰੀ ਦਾ ਮੂਜਬ ਹੁੰਦੇ ਨੇ, ਅਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਸ਼ਿੰਗਾਰਨ ਅਤੇ ਸਵਾਰਨ ਦਾ ਆਰ ਅਤੇ ਯਤਨ ਵੀ ਕਰਦੇ ਰਹਿੰਦੇ ਹਾਂ। ਪਿਆਰਿਓ, ਸਾਡੇ ਇੱਕ ਬੜੀ ਮਨ ਠਾਰ ਦਰਸ਼ਕ ਨੇ ਕਰਾਚੀ ਤੋਂ, ਸੈਯਦ ਅਲੀ ਰਜ਼ਾ, ਉਹਨਾਂ ਨੇ ਫਰਮਾਇਆ ਹੈ ਕਿ ਪਿਛਲਾ ਜਿਹੜਾ ਅਸਾਂ ਇੱਕ ਵਿਲੌਗ ਤੁਹਾਡੀ ਸੇਵਾ ਦੇ ਵਿੱਚ ਪੇਸ਼ ਕੀਤਾ ਸੀ, ਸ਼ਿਵ ਕੁਮਾਰ ਬਟਾਲਵੀ ਦੀ ਇੱਕ ਗਜ਼ਲ, ਮਾਰੂਫ ਗਜ਼ਲ, ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ, ਉਹ ਤੁਸਾਂ ਬੜਾ ਪਸੰਦ ਵੀ ਕੀਤਾ ਸੀ,
ਬਾਬਾ ਜੀ ਇਹਸਾਨ ਬਾਜਵਾ ਨੇ ਬੜੀ ਖੂਬਸੂਰਤ ਉਹਦੀ ਸ਼ਰ੍ਹਾ ਕੀਤੀ, ਇੱਕ ਇੱਕ ਅੱਖਰ ਦਾ ਤੁਹਾਨੂੰ ਸਮਝਾਇਆ ਮਤਲਬ। ਉਹਦੇ ਵਿੱਚ ਬਾਬਾ ਜੀ ਨੇ ਇੱਕ ਗੀਤ ਹੋਰ ਸ਼ਿਵ ਕੁਮਾਰ ਬਟਾਲਵੀ ਦਾ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕੀਤਾ ਸੀ। ਉਹ ਇਸ ਤਰ੍ਹਾਂ ਸੀ, ਭੱਠੀ ਵਾਲੀਏ ਚੰਬੇ ਦੀਏ ਡਾਲੀਏ, ਤੈਨੂੰ ਦੇਵਾਂ ਹੰਝੂਆਂ ਦਾ ਪਹਾੜਾ ਅਤੇ ਪੀੜਾਂ ਦਾ ਪਰਾਗਾ ਭੁੰਨ ਦੇ। ਇਹ ਜਿਹੜਾ ਗੀਤ ਸੀ ਇਹਦੇ ਵਿੱਚ ਸ਼ਿਵ ਕੁਮਾਰ ਜੀ ਲਿਖਦੇ ਨੇ ਕਿ ਛੇਤੀ ਛੇਤੀ ਕਰੀ ਅਸਾਂ ਜਾਣਾ ਬੜੀ ਦੂਰ ਨਹੀਂ, ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨਹੀਂ, ਉਸ ਪਿੰਡ ਦਾ ਸੁਣੀ ਦਾ ਰਾਹ ਮਾੜਾ ਅਤੇ ਦੁੱਖਾਂ ਦਾ ਪਰਾਗਾ ਭੁੰਨ ਦੇ। ਅਤੇ ਅਗਲਾ ਅੰਤਰਾ ਇੰਝ ਸੀ, ਪੱਤਿਆਂ ਦੀ ਭੰਡ ਤੇਰੀ ਕਿਉਂ ਸਿੱਲੀ ਹੋ ਗਈ, ਮਿੱਟੀ ਦੀ ਕੜਾਈ ਤੇਰੀ ਕਿਵੇਂ ਪਿੱਲੀ ਹੋ ਗਈ, ਤੇਰੇ ਸੇਕ ਨੂੰ ਕੀ ਵੱਜਿਆ ਦੁਗਾੜਾ, ਨਹੀਂ ਪੀੜਾਂ ਦਾ ਪਰਾਗਾ ਭੁੰਨ ਦੇ। ਉਹ ਪਰਵੇਦ ਅਲੀ ਸਾਹਿਬ ਆਖਦੇ ਨੇ ਕਿ ਦੁਗਾੜਾ ਦਾ ਕੀ ਮਤਲਬ ਹੈ। ਬਾਬਾ ਜੀ ਇਹਸਾਨ ਬਾਜਵਾ ਹੋਰਾਂ ਫਰਮਾਇਆ ਸੀ ਕਿ ਦੁਗਾੜਾ ਮਾਜ਼ੀ ਵਿੱਚ ਬਲਕਿ ਅੱਜ ਤਾਈਂ ਵੀ ਕਿਸੇ ਸ਼ਾਇਰ ਨੇ ਸ਼ਾਇਰੀ 'ਚ ਨਹੀਂ ਵਰਤਿਆ। ਅਤੇ ਸਾਹਿਬੋ, ਇਹ ਮੈਂ ਤੁਹਾਡੀ ਸੇਵਾ ਦੇ ਵਿੱਚ ਅਰਜ਼ ਕਰਨਾ ਚਾਹੁੰਦਾ ਵੀ ਦੁਗਾੜਾ ਦਾ ਮਤਲਬ ਹੁੰਦਾ ਦੁਨਾਲੀ ਬੰਦੂਕ, ਅਜਿਹੀ ਗਨ ਜਿਹਦੇ ਵਿੱਚ ਦੋ ਕਾਰਤੂਸ ਪੈਣ। ਬੰਦੂਕ ਵਿੱਚ ਕਾਰਤੂਸ ਪੈਂਦੇ ਨੇ ਅਤੇ ਪਿਸਟਲ ਦੇ ਵਿੱਚ ਗੋਲੀਆਂ ਪੈਂਦੀਆਂ ਨੇ। ਇਹ ਗਨ ਅਜਿਹੀ ਜਿਹਦੇ ਵਿੱਚ ਦੋ ਕਾਰਤੂਸ ਪੈਂਦੇ ਨੇ ਉਹਨੂੰ ਆਖਦੇ ਨੇ ਦੁਗਾੜਾ। ਅਤੇ ਦੁਗਾੜਾ ਚਲਾਉਣਾ ਜਾਂ ਦੁਗਾੜਾ ਮਾਰਨਾ, ਯਾਨੀ ਦੋ ਗੋਲੀਆਂ ਇਕੱਠੀਆਂ ਚਲਾਉਣ ਵਾਲੀ ਬੰਦੂਕ ਦਾ ਫਾਇਰ ਕਰਕੇ ਕਿਸੇ ਨੂੰ ਜ਼ਖਮੀ ਕਰਨਾ, ਇਹਦੇ ਤੋਂ ਇਹ ਮੁਰਾਦ ਹੁੰਦਾ ਹੈ। ਸਾਹਿਬੋ, ਮਾਸਕੋ ਰਸ਼ੀਆ ਤੋਂ ਸਾਡੇ ਇੱਕ ਬੜੇ ਪਿਆਰੇ ਹੋਰ ਦਰਸ਼ਕ ਹਾਫਿਜ਼ ਕਾਸ਼ਿਫ, ਉਹਨਾਂ ਸਾਥੋਂ ਮੰਗ ਕੀਤੀ ਹੈ ਕਿ ਬੌਂਕੇ ਦਿਹਾੜੇ, ਇਹਦਾ ਕੀ ਮਤਲਬ ਹੁੰਦਾ ਹੈ। ਬੌਂਕੇ ਦਿਹਾੜੇ ਅਸੀਂ ਆਖਦੇ ਹਾਂ, ਅਕਸਰ ਅਸੀਂ ਆਖਦੇ ਹਾਂ ਮੰਦਾ ਹਾਲ ਅਤੇ ਬੌਂਕੇ ਦਿਹਾੜੇ, ਯਾਨੀ ਭੈੜੇ ਦਿਨ, ਅਜਿਹੇ ਦਿਨ ਜਿਨ੍ਹਾਂ ਦੇ ਵਿੱਚ ਕੋਈ ਸ਼ਖਸ ਜ਼ਵਾਲ ਦਾ, ਤਨਜ਼ਲੀ ਦਾ, ਪਰੇਸ਼ਾਨੀ ਦਾ ਸ਼ਿਕਾਰ ਹੋਇਆ ਹੋਵੇ ਕਾਰੋਬਾਰ ਵੱਲੋਂ, ਜਾਂ ਉਹ ਕੋਈ ਬਿਮਾਰੀ ਘਰ 'ਚ ਆਈ ਹੋਵੇ, ਅਤੇ ਉਹ ਜਿਹੜੇ ਦਿਹਾੜੇ ਹੁੰਦੇ ਨੇ ਪਰੇਸ਼ਾਨੀ ਦੇ, ਉਹਨਾਂ ਨੂੰ ਅਸੀਂ ਬੌਂਕੇ ਦਿਹਾੜੇ ਆਖਦੇ ਹਾਂ। ਪਿਆਰਿਓ, ਤੁਹਾਡੇ ਬਹੁਤ ਸਾਰੇ ਅਖਾਣ, ਤੁਹਾਡੀ ਮੁਹੱਬਤ ਦੇ ਸੰਦੇਸ਼ੇ ਲੈ ਕੇ, ਮਾਂ ਬੋਲੀ ਨਾਲ ਤੁਹਾਡੇ ਪਿਆਰ ਦੇ ਸੁਨੇਹੇ ਲੈ ਕੇ ਸਾਡੇ ਤਾਈਂ ਅਪੜੇ ਹੋਏ ਨੇ। ਆਓ ਲੈ ਕੇ ਚੱਲੀਏ ਬਾਬਾ ਜੀ ਇਹਸਾਨ ਬਾਜਵਾ ਹੋਰਾਂ ਦੀ ਖਿਦਮਤ ਦੇ ਵਿੱਚ, ਅਤੇ ਚੱਲ ਕੇ ਉਹਨਾਂ ਕੋਲੋਂ ਇਹਨਾਂ ਅਖਾਣਾਂ ਦੇ ਮਤਲਬ ਅਤੇ ਸ਼ਰ੍ਹਾ ਜਾਣੀਏ। ਆਓ ਸਾਡੇ ਨਾਲ। ਅਸਲਾਮੋ ਅਲੈਕੁਮ ਜਨਾਬੇ ਅਲੀ ਜੀ। ਵਾਲੇਕੁਮ ਸਲਾਮ, ਜਿਉਂਦੇ ਰਹੋ ਜੀ, ਸਤਿ ਬਿਸਮਿਲ੍ਲਾ ਜੀ। ਬੜੀ ਬੜੀ ਮਿਹਰਬਾਨੀ ਜਨਾਬ ਬਾਜਵਾ ਸਾਹਿਬ। ਬਾਜਵਾ ਸਾਹਿਬ, ਅੱਜ ਦਾ ਜਿਹੜਾ ਸਾਡਾ ਵਿਲਾਗ ਹੈ, ਇਹਦੇ ਮੋਢੇ 'ਚ ਹੀ ਮੇਰੇ ਹਜ਼ੂਰ ਮੈਂ ਤੁਹਾਡੀ ਖਿਦਮਤ 'ਚ ਇੱਕ ਤੁਹਾਡੇ ਦੋਸਤ ਦੀ ਗੱਲ ਸੁਣਾਉਣੀ ਚਾਹੁੰਦਾ। ਤੁਸੀਂ ਅਕਸਰ ਆਪਣੇ ਵਿਲੋਗਸ ਵਿੱਚ ਦੱਸਦੇ ਹੋ ਕਿ ਆਸਫ ਖਾਨ ਸਾਹਿਬ ਤੁਹਾਡੇ ਬੜੇ ਦੋਸਤ ਸਨ, ਸਾਡੀ ਪੰਜਾਬੀ ਮਾਂ ਬੋਲੀ ਦਾ ਬੜਾ ਵੱਡਾ ਨਾਂ, ਉੱਚਾ ਮਨਾਰਾ, ਉੱਚਾ ਮਨਾਰਾ, ਬੜੇ ਉੱਚ ਪੱਧਰ ਦੇ ਲਿਖਾਰੀ ਸਨ। ਅਤੇ ਉਹਨਾਂ ਦੇ ਮੁਹੱਲੇ ਦੇ ਵਿੱਚ ਹੀ ਸਾਡੇ ਇਹ ਮੁਹਤਰਮ ਦੋਸਤ ਸਾਡੇ ਵੇਖਣ ਵਾਲੇ ਰਹਿੰਦੇ ਸਨ। ਇਹਨਾਂ ਦਾ ਇਸਮੇ ਗ੍ਰਾਮੀ ਹੈ ਸਾਕਬ ਹਫੀਜ਼। ਉਦੋਂ ਤੁਸੀਂ ਗੱਲ ਕੀਤੀ ਨਾ
ਕਿ ਉਹ ਸਦਾਏ ਬਾਜ਼ ਗਸ਼ਤ ਦਾ ਮੈਨੂੰ ਆਖਿਆ ਆਸਫ ਖਾਨ ਹੋਰਾਂ ਵੀ ਤਰਜਮਾ ਲੱਭ ਗਿਆ ਅਤੇ ਇਹ ਆਖਦੇ ਨੇ ਵੀ ਮੈਂ ਤਾਂ ਉਸ ਮੁਹੱਲੇ ਰਹਿੰਦਾ ਸਾਂ, ਮੈਨੂੰ ਪਤਾ ਹੁੰਦਾ ਕਿ ਬਾਜਵਾ ਸਾਹਿਬ ਇੱਥੇ ਆਉਂਦੇ ਜਾਂਦੇ ਨੇ ਅਤੇ ਅਸੀਂ ਛੋਟੇ ਸਨ ਅਤੇ ਸਾਨੂੰ ਤਾਂ ਪਤਾ ਨਹੀਂ ਸੀ, ਅਸੀਂ ਉੱਥੇ ਹੀ ਉਹਨਾਂ ਦੇ ਬੱਚਿਆਂ ਨਾਲ ਕ੍ਰਿਕਟ ਖੇਡਦੇ ਹੁੰਦੇ ਹਾਂ ਅਤੇ ਪਤਾ ਹੁੰਦਾ ਕਿ ਬਾਜਵਾ ਸਾਹਿਬ ਵੀ ਮਾਸ਼ਾਅੱਲਾ ਐਡੀ ਵੱਡੀ ਸ਼ਖਸੀਅਤ ਨੇ ਅਤੇ ਅਸੀਂ ਉਦੋਂ ਵੀ ਇਹਨਾਂ ਨੂੰ ਮਿਲਦੇ ਨਿਆਜ਼ ਹਾਸਲ ਕਰਦੇ। ਬਹਰਹਾਲ ਹੁਣ ਜਨਾਬ ਹੁਣ ਵੀ ਸਾਡੇ ਬੜੇ ਇੱਕ ਤਾਂ ਪਿਆਰੇ ਮੁਸਤਕਿਲ ਵੇਖਣ ਵਾਲੇ ਵੀ ਨੇ ਅਤੇ ਦੂਜਾ ਬੜਾ ਮੋਤਰਫ ਨੇ ਤੁਹਾਡੀ ਇਲਮੀਅਤ ਦੇ ਕਾਬਲੀਅਤ ਦੇ। ਉਹਨਾਂ ਸਰ ਬਾਜਵਾ ਸਾਹਿਬ ਇੱਕ ਬੜਾ ਹੀ ਖੂਬਸੂਰਤ ਅਖਾਣ ਭਜਵਾਇਆ, ਉਹ ਇਸ ਤਰ੍ਹਾਂ ਉਹ ਆਖਦੇ ਨੇ ਕਿ ਸੁੱਤਿਆਂ ਨੂੰ ਤਾਂ ਕੋਈ ਜਗਾਵੇ ਅਤੇ ਜਾਗਦਿਆਂ ਨੂੰ ਕੌਣ ਜਗਾਵੇ। ਹਾਂਜੀ ਇਹ ਜੀ ਬੜਾ ਸੋਹਣਾ ਕਿ ਸੁੱਤੇ ਨੂੰ ਤਾਂ ਕਿਸੇ ਜਗਾ ਲਿਆ, ਜਾਗਦੇ ਨੂੰ ਕਿਹੜਾ ਜਗਾਏ। ਇਹ ਬੜਾ ਹੀ ਸੋਹਣਾ ਅਤੇ ਬੜਾ ਹੀ ਸੁਚੱਜਾ ਅਖਾਣ ਅਤੇ ਸਾਡੀ ਕੌਮ ਦੇ ਉੱਤੇ ਤਾਂ ਬੜਾ ਫਿੱਟ ਹੋਣ ਵਾਲਾ ਅਖਾਣ ਜੀ ਜੀ ਕਿ ਕੁਝ ਲੋਕ ਜਿਹੜੇ ਨੇ ਨਾ ਜੀ ਉਹ ਜਾਗਦਿਆਂ ਵੀ ਸੁੱਤੇ ਹੁੰਦੇ ਨੇ ਅਤੇ ਕੁਝ ਦਾਨੇ ਜਾ ਸੁੱਤੇ ਹੋਏ ਵੀ ਜਾਗਦੇ ਹੁੰਦੇ ਨੇ। ਸੋ ਜਾਗਦਿਆਂ ਜਿਹੜਾ ਸੁੱਤਾ ਹੈ ਹਾਂਜੀ ਉਹਦੀ ਮਿਸਾਲ ਇੰਝ ਹੀ ਹੈ ਵੀ ਜਿੱਥੇ ਤੁਸੀਂ ਸੁੱਤੇ ਬੰਦੇ ਨੂੰ ਕਿਸੇ ਜਗਾਇਆ ਵੀ ਉੱਠ ਹੀ ਯਾਰ ਸਵੇਰ ਹੋ ਗਈ ਆ, ਕੰਮ 'ਤੇ ਜਾਣ ਦਾ ਵੇਲਾ ਹੋ ਗਿਆ ਜੀ, ਨਹਾ ਧੋ ਮੂੰਹ ਹੱਥ ਧੋ ਅਤੇ ਨਾ ਆਪਣਾ ਰੋਟੀ ਟੁੱਕਰ ਕਰਕੇ ਅਤੇ ਕੰਮ 'ਤੇ ਜਾ ਹਾਂਜੀ। ਅਤੇ ਜਿਹੜਾ ਬੰਦਾ ਮਤਲਬ ਇਹ ਹੈ ਕਿ ਜਾਗਦਿਆਂ ਨੂੰ ਕਿਹੜਾ ਜਗਾਇਆ ਜੀ, ਜਿੰਨੀ ਇਹਦੇ ਇਸ ਅਖਾਣ 'ਚ ਬੰਦਾ ਹੈਰਾਨ ਹੁੰਦਾ ਕਿ ਜਾਗਦਿਆਂ ਨੂੰ ਜਗਾਉਣ ਦਾ ਕੀ ਮਕਸਦ, ਜਿੰਨੀ ਜਿਹੜੀ ਕੌਮ ਜਾਗਦਿਆਂ ਵੀ ਸੁੱਤੀ ਏ ਸਾਡੀ ਕੌਮ ਵਰਗੀ। ਵਾਹ ਹੈਂਜੀ ਕਿ ਜਿੰਨਾ ਅੱਗੇ ਨਹੀਂ ਜਾਣਾ ਪਿੱਛੇ ਜਾਣ ਦਾ ਠੇਕਾ ਲਿਆ ਹੈਂਜੀ, ਪੂਰੀ ਤੁਸੀਂ ਆਪਣੇ ਸ਼ੋਭੇ ਵੇਖ ਲਓ ਕਿ ਉਹਨੇ ਇਹਨਾਂ ਨੂੰ ਬੈਕਵਰਡ ਬੈਂਡਿੰਗ ਗੇਅਰ ਪਿੱਛਿਆਂ ਨੂੰ ਜਾਣ ਵਾਲਾ ਜਿਵੇਂ ਨਾ ਮਤਲਬ ਗੇਅਰ ਲੱਗਿਆ ਹੈਂਜੀ, ਅਤੇ ਉਹ ਨਾ ਮਤਲਬ ਬਿਲਕੁਲ ਸਗਵਾਂ ਇਸ ਤਰ੍ਹਾਂ ਗੱਲ ਤਾਂ ਭੈੜੀ ਹੈ, ਉਹ ਖੋਤੇ ਨੂੰ ਖੂਹ ਹੀ ਸੁੱਟਣਾ ਹੁੰਦਾ ਸੀ ਨਾ ਕਿਸੇ ਨੇ ਅਤੇ ਉਹਨੂੰ ਫੜ ਕੇ ਨਾ ਤੁਸੀਂ ਖੂਹ ਵੱਲ ਉਹਦਾ ਪਿੱਛਾ ਕਰਕੇ ਅਤੇ ਦੂਜੇ ਪਾਸੇ ਨੂੰ ਖਿੱਚਣਾ ਸ਼ੁਰੂ ਕਰ ਦਿਓ, ਉਹ ਪੁੱਠਾ ਗੇਅਰ ਲਾ ਕੇ ਖੂਹ ਜਾ ਪਏਗਾ। ਅਸੀਂ ਵੀ ਪੂਰੀ ਕੌਮ ਜਿਹੜੀ ਹੈ ਉਹ ਜ਼ਾਹਰੀ ਤੌਰ 'ਤੇ ਤਾਂ ਅਸੀਂ ਜਾਗਨੇ ਹਾਂ ਲੇਕਿਨ ਅਸੀਂ ਸੁੱਤੇ ਹਾਂ। ਉਹ ਕੌਮਾਂ ਸੁੱਤੀਆਂ ਹੁੰਦੀਆਂ ਨੇ ਜਿਹੜੀਆਂ ਤਰੱਕੀ ਨਹੀਂ ਕਰਦੀਆਂ ਹੈਂਜੀ, ਉਹ ਕੌਮਾਂ ਸੁੱਤੀਆਂ ਹੁੰਦੀਆਂ ਨੇ ਜਿਹੜੀਆਂ ਦੂਜਿਆਂ ਨਾਲਦਿਆਂ ਨੂੰ ਵੇਖ ਕੇ ਉਹਨਾਂ ਨਾਲੋਂ ਹਿੰਮਤ ਕਰਕੇ ਅੱਗੇ ਵਧਣ ਦੀ ਹਿੰਮਤ ਨਹੀਂ ਕਰਦੀਆਂ ਹੈਂਜੀ। ਤੋ ਗੱਲ ਇਹ ਹੈ ਕਿ ਜਾਗਦਿਆਂ ਕੌਮਾਂ ਉਹ ਸੁੱਤੀਆਂ ਹੁੰਦੀਆਂ ਨੇ ਜਿਹੜੀਆਂ ਅੱਗੇ ਨਹੀਂ ਵੱਧਦੀਆਂ, ਜਿਹੜੀਆਂ ਪੂਰੀ ਦੁਨੀਆ ਦੇ ਜਿੰਨੇ ਖੇਤਰ ਨੇ ਜ਼ਿੰਦਗੀ ਦੇ ਸਾਰੇ ਖੇਤਰਾਂ ਦੇ ਵਿੱਚ ਤੁਸੀਂ ਵੇਖ ਲਓ, ਆਪਣੇ ਦੇਸ਼ ਵਿੱਚ ਵੇਖ ਲਓ, ਸਾਰੇ ਮਹਿਕਮਿਆਂ ਨੂੰ ਵੇਖ ਲਓ ਸਾਨੂੰ ਘੁਣ ਲੱਗਾ ਹੋਇਆ ਹੈਂਜੀ, ਔਰ ਉਹ ਘੁਣ ਜਿਹੜਾ ਸਾਡੀ ਪੂਰੀ ਨੂੰ ਲੱਗਾ ਹੋਇਆ, ਔਰ ਉਹ ਜਿਹੜੀ ਪੂਰੀ ਨੂੰ ਵੇਖੋ ਹਿਲਾ ਕੇ ਉਹ ਇਸ ਨੇ ਜਾਪਾ ਡਿੱਗਣ ਵਾਲੀ ਹੈ ਹਾਂਜੀ, ਔਰ ਇਹ ਬੜੇ ਦੁੱਖ ਦੀ ਗੱਲ ਹੈ ਬੜਾ ਦੁੱਖ ਹਾਂਜੀ। ਤੋ ਇਹ ਅਖਾਣ ਸਗਵਾਂ ਇਸੇ ਕੌਮ ਵਾਸਤੇ ਹੀ ਹੈ ਹਾਂਜੀ ਕਿ ਵੇਖੋ ਨਾ ਪੂਰੀ ਦੁਨੀਆ ਸਾਡੇ ਤੋਂ ਮਗਰੋਂ ਤਰੱਕੀ ਕਰਕੇ ਜਿਹੜੇ ਮੁਲਕ ਆਜ਼ਾਦ ਹੋਏ ਹਾਂਜੀ ਉਹ ਬਹੁਤ ਅੱਗੇ ਲੰਘ ਹੈ, ਸਾਡੇ ਨਾਲ ਜਿਹੜੇ ਆਜ਼ਾਦ ਹੋਏ ਉਹ ਵੀ ਸਾਡੇ ਤੋਂ ਬੜੇ ਅੱਗੇ ਲੰਘ ਹੈ ਹਾਂਜੀ, ਔਰ ਅਸੀਂ ਅੱਜ ਵੀ ਦੁਨੀਆ ਦੀ ਵੱਡੀ ਤਰੀਨ ਮਕਰੂਜ਼ ਕੌਮ ਆ ਹਾਂਜੀ। ਵੇਖੋ 100% ਦੇ ਇੱਥੇ ਕਿੰਨੇ ਰਕਬੇ 'ਚ ਕਣਕ ਹੁੰਦੀ ਹੈ ਅਤੇ ਅਸੀਂ ਆਟੇ ਖੁਣ ਰੋਂਦੇ ਫਿਰਨੇ ਹਾਂ ਹਾਂਜੀ। ਤੋ ਇਹ ਗੱਲਾਂ ਨੇ ਅਸੀਂ ਜਾਗਦੇ ਹੋਏ ਵੀ ਸੁੱਤੇ ਹੋਏ ਹਾਂ, ਔਰ ਸਾਨੂੰ ਕਿਹੜਾ ਜਗਾ ਸਕਦਾ ਹੈ ਹਾਂਜੀ, ਜਿੰਨਾ ਚਿਰ ਅਸੀਂ ਆਪ ਆਪਣੀ ਸੁਰਤ ਨਾ ਸੰਭਾਲੀ ਸਾਨੂੰ ਜਿੰਨੀਆਂ ਮਰਜ਼ੀ ਕੋ ਮੱਤਾਂ ਦੇ ਲਏ ਹਾਂਜੀ
ਜਿਹੜੇ ਬੰਦੇ ਨੇ ਆਪਣੀ ਸੁਰਤ ਨਹੀਂ ਸੰਭਾਲਣੀ, ਆਪਣੇ ਆਪ ਦੀ ਸੰਭਾਲ ਸਾਂਭ ਨਹੀਂ ਕਰਨੀ, ਤੇ ਉਹ ਸੁੱਤਾ ਹੀ ਏ, ਉਹ ਜਾਗਦਾ ਹੋਇਆ ਵੀ ਸੁੱਤਾ ਹੀ ਏ। ਹਾਂਜੀ, ਔਰ ਉਹ ਸਗਵੀ ਸਾਡੀ ਕੌਮ ਵਾਲੀ ਮਿਸਾਲ ਏ। ਲਓ ਜੀ ਸਾਹਿਬੋ, ਤੁਸੀਂ ਵੇਖਿਆ ਬਾਬਾ ਜੀ ਨੇ ਕਿੱਡੇ ਪਿਆਰੇ ਤਰੀਕੇ ਦੇ ਨਾਲ ਪੂਰੀ ਸਾਡੀ ਕੌਮ ਦੇ ਉੱਤੇ ਤਸ਼ਬੀਹ ਦੇ ਕੇ ਅਤੇ ਇਸ ਅਖਾਨ ਨੂੰ ਮੁੰਤਬਿਕ ਕਰਕੇ ਸਾਨੂੰ ਦੱਸਿਆ ਕਿ ਇਸ ਅਖਾਨ ਦੇ ਵਿੱਚ ਸਿੱਧਾ ਸਗਵਾਂ ਇਸ਼ਾਰਾ ਸਾਡੀ ਕੌਮ ਵੱਲ ਹੈ। ਇੱਕ ਵੇਲਾ ਸੀ ਕੌਮ ਸੁੱਤੀ ਸੀ, ਸਾਡੇ ਬਾਬੇ ਨੇ ਕਾਇਦੇ ਆਜ਼ਮ ਨੇ ਕੌਮ ਨੂੰ ਜਗਾਇਆ, ਉਸ ਤੋਂ ਬਾਅਦ ਕੌਮ ਫਿਰ ਸੌਂ ਗਈ ਔਰ ਅੱਜ ਤੱਕ ਸੁੱਤੀ ਹੈ। ਕੈਸੀਆਂ ਸੋਹਣੀਆਂ ਬਾਬਾ ਜੀ ਨੇ ਗੱਲਾਂ ਕੀਤੀਆਂ ਨੇ ਕਿ ਜੇ ਅਸੀਂ ਜਾਗਦੇ ਹੋਈਏ ਤਾਂ ਦੁਨੀਆ ਦੀ ਸਭ ਤੋਂ ਵੱਡੀ ਮਕਰੂਜ਼ ਕੌਮ ਅਸੀਂ ਹੋਈਏ। ਸਾਡੀ ਮਈਸ਼ਤ ਇਸ ਕਦਰ ਬਦਹਾਲੀ ਦਾ ਸ਼ਿਕਾਰ ਹੋਵੇ, ਮਹਿੰਗਾਈ ਇਸ ਕਦਰ ਸਾਡੇ ਮੁਲਕ ਦੇ ਗਰੀਬਾਂ ਨੂੰ ਕਤਲ ਕਰ ਰਹੀ ਹੋਵੇ, ਅਸੀਂ ਪਿਆਰੇ ਉਹ ਵਾਕਈ ਸੁੱਤੇ ਹਾਂ। ਔਰ ਇਸ ਅਖਾਨ ਦਾ ਇਹ ਹੀ ਤਰਜਮਾ ਹੈ ਕਿ ਇੱਕ ਜਾਗਣ ਇੱਕ ਜਾਗ ਨਾ ਜਾਣਨ, ਇੱਕ ਜਾਗਦਿਆਂ ਹੀ ਸੁੱਤੇ ਹੋ, ਅਤੇ ਜਿਹੜੇ ਜਾਗਦਿਆਂ ਹੀ ਸੁੱਤੇ ਹੋਣ ਉਹਨਾਂ ਨੂੰ ਕੌਣ ਜਗਾਏ। ਲਓ ਜੀ ਬਾਬਾ ਜੀ ਸਰਕਾਰ ਤੁਹਾਡੇ ਇਸੇ ਇਲਾਕੇ ਦੇ ਤੁਹਾਡੇ ਗਿਰਾਈ ਨੇ, ਇੰਸਪੈਕਟਰ ਪੁਲਿਸ ਨੇ, ਮੁਹੰਮਦ ਸਲੀਮ ਉਹਨਾਂ ਦਾ ਨਾਂ ਹੈ ਜੀ ਜੀ, ਉਹਨਾਂ ਨੇ ਭਿਜਵਾਇਆ ਅਖਾਨ ਵੀ ਬਾਬਾ ਜੀ ਦੇ ਹਜ਼ੂਰ ਪੇਸ਼ ਕਰੋ, ਸਾਨੂੰ ਇਹਦਾ ਮਤਲਬ ਪੁੱਛ ਕੇ ਦੱਸੋ। ਭਈ ਰੰਡੀ ਤੇ ਰੰਡੇਪਾ ਕੱਟ ਲੈਂਦੀ ਪਰ ਛੜੇ ਨਹੀਂ ਕੱਟਣ ਦਿੰਦੇ। ਹਾਂਜੀ ਹਾਂਜੀ ਜੀ, ਇਹਦੇ 'ਚ ਦੱਸਿਆ ਗਿਆ ਜਿਹੜੀ ਸਾਡੀ ਸਮਾਜੀ ਹਾਲਤ ਹੈ ਨਾ ਜੀ, ਸੇਬ ਦੀ ਜੀ ਜੀ, ਉਹਦੇ 'ਚ ਬਹੁਤ ਜ਼ਿਆਦਾ ਡਿੰਗ ਨੇ ਜੀ। ਹਾਂਜੀ ਜੀ ਜੀ, ਕਿ ਵੇਖੋ ਨਾ ਜਦੋਂ ਲੋਕ ਮਾਪੇ ਆਪਣੀ ਧੀ ਨੂੰ ਵਿਆਹਦੇ ਨੇ ਹਾਂਜੀ, ਅਤੇ ਉਹ ਇਸ ਵਾਸਤੇ ਵਿਆਹਦੇ ਨੇ ਕਿ ਅੱਲਾਹ ਉਹਨੂੰ ਭਾਗ ਲਾਏਗਾ, ਉਹਦਾ ਸਿਰ ਦਾ ਸਾਈਂ ਉਹਦੇ 'ਤੇ ਜਿਉਂਦਾ ਰਹੇਗਾ, ਅੱਲਾਹ ਉਹਨੂੰ ਬੱਚੇ ਦੇਗਾ, ਉਹਦਾ ਘਰ ਹੱਸਦਾ ਵੱਸਦਾ ਰਹੇਗਾ ਜੀ। ਕਦੀ ਵੀ ਕਈ ਵਾਰੀ ਅਣਡਿੱਠੀਆਂ ਆਫਤਾਂ ਰੱਬੋਂ ਪੈ ਜਾਂਦੀਆਂ ਨੇ ਔਰ ਬੀਬੀਆਂ ਰੰਡੀਆਂ ਵੀ ਹੋ ਜਾਂਦੀਆਂ ਨੇ, ਕਿਸੇ ਦਾ ਮਤਲਬ ਕੋ ਐਕਸੀਡੈਂਟ, ਕੋ ਬਿਮਾਰ ਹੋ ਗਿਆ, ਕੋ ਵਾਧਾ ਘਾਟਾ, ਤੋ ਰੰਡਿਆ ਹੋਣਾ ਕੋਈ ਮਤਲਬ ਉਹਦਾ ਕਸੂਰ ਨਹੀਂ। ਹਾਂਜੀ ਹਾਂਜੀ, ਇਹ ਤੇ ਇੱਕ ਕੁਦਰਤੀ ਅਮਲ ਹੈ, ਹਾਂਜੀ ਰੱਬ ਦਾ ਭਾਣਾ ਹੈ। ਅਤੇ ਉਹਦੇ ਤੋਂ ਬਾਅਦ ਜਿਹੜੀ ਹੈ ਨਾ ਉਹਦੀ ਜ਼ਿੰਦਗੀ ਜਿਹੜਾ ਸਾਡੇ ਵਸੇਬ ਦੇ ਵਿੱਚ ਮਤਲਬ ਇਹ ਕਿ ਹਰ ਕੋਈ ਉਸ ਬੀਬੀ ਨੂੰ ਸ਼ੱਕ ਦੀ ਨਿਗਾਹ ਨਾਲ ਵੇਖਣ ਲੱਗ ਪੈਂਦਾ, ਇੱਥੋਂ ਤੱਕ ਕਿ ਘਰ ਵਾਲੇ ਵੀ ਜਿਹੜੀ ਉਹਦੀ ਸੱਸ ਉਹਦੀ ਨਨਾਣ ਹੈ ਉਹ ਵੀ ਇੱਕ ਤਾਂ ਉਹ ਬੇਸਹਾਰਾ ਹੈ, ਯਾਨੀ ਉਹ ਬੇਸਹਾਰਗੀ ਦੇ ਵਿੱਚ ਅਗਰ ਉਹਦਾ ਕੋਈ ਬੱਚਾ ਵੀ ਹੈ ਛੋਟਾ ਉਹਨੂੰ ਹੌਸਲਾ ਦੇਣ ਦੀ ਅਤੇ ਉਹਦੀ ਕੰਢ ਥਾਪੜਨ ਦੀ ਲੋੜ ਹੈ। ਹਾਂਜੀ, ਕਿ ਤੂੰ ਮਤਲਬ ਤਗੜੀ ਹੋ, ਅਸੀਂ ਤੇਰੇ ਨਾਲ ਹਾਂ, ਤੂੰ ਫਿਕਰ ਨਾ ਕਰ, ਮੈਂ ਤੇਰੀ ਮਾਂ ਜਿਉਂਦੀ ਹਾਂ, ਮੈਂ ਤੇਰੀ ਭੈਣ ਜਿਉਂਦੀ ਹਾਂ, ਕੋਈ ਦਿਓ ਰਾਖਣ, ਅਸੀਂ ਤੇਰੇ ਭਰਾ ਜਿਉਂਦੇ ਹਾਂ ਜੀ। ਹਾਂਜੀ, ਅਤੇ ਇਹ ਤਾਂ ਇਹ ਕਰਨ ਦੀ ਮਤਲਬ ਥਾਂ ਉਲਟਾ ਉਹਦੀ ਛੋਟੀ ਛੋਟੀ ਗੱਲ ਦੇ ਉੱਤੇ ਹਾਂਜੀ ਉਹਦੇ 'ਤੇ ਉਹਨੂੰ ਟੋਕਾ ਟਾਕੀ ਅਤੇ ਉਹਦੇ 'ਤੇ ਉਹਦੇ ਕਿਰਦਾਰ 'ਤੇ ਵੀ ਸ਼ੱਕ ਕਰਨਾ, ਹਾਂਜੀ ਔਰ ਇਹ ਸਾਡੇ ਵਸੇਬ ਦੇ ਵਿੱਚ ਬੜੀ ਮੰਦੀ ਆਦਤ ਹੈ। ਇਸ ਵਾਸਤੇ ਬੀਬੀਆਂ ਜਿਹੜੀਆਂ ਰੰਡੇਪਾ ਕੱਟਣਾ ਚਾਹੁੰਦੀਆਂ ਨੇ, ਮਤਲਬ ਰੰਡੇਪਾ ਦਾ ਮਤਲਬ ਰੰਡਿਆ ਹੋਣ ਦਾ ਜਿਹੜਾ ਵੇਲਾ ਉਹਨੂੰ ਆਉਂਦੇ ਨੇ, ਉਹਨੂੰ ਕੱਟਣਾ ਚਾਹੁਣ ਵੀ ਕਈ ਬੀਬੀਆਂ ਐਸੀਆਂ ਦੀ ਹੁੰਦੀਆਂ ਨੇ ਕਿ ਮੈਂ ਕੀ ਕਰਨਾ ਵਿਆਹ ਨੂੰ, ਮੇਰੇ ਬੱਚੇ ਜਿਉਂਦੇ ਰਹਿਣ ਅਤੇ ਮੈਂ ਉਹਨਾਂ ਦੇ ਸਿਰ ਦੇ ਉੱਤੇ ਹਾਂਜੀ
ਆਪਣਾ ਵੇਲਾ ਗੁਜ਼ਾਰ ਲਾਂਗੀ। ਲੇਕਿਨ ਗੱਲਾਂ ਕਰਨ ਵਾਲੇ ਤੇ ਸਾਡੇ ਲੋਕ ਜਿਹੜੇ ਵਿਹਲੇ ਲੋਕ ਨੇ ਜਿਨ੍ਹਾਂ ਨੂੰ ਕੋਈ ਕੰਮ ਨਹੀਂ ਸਵਾਏ ਲੋਕਾਂ ਦੇ ਕੀੜੇ ਕੱਢਣ ਦੇ, ਹਾਂਜੀ, ਉਹਨਾਂ ਆਪਣੇ ਆਪ ਵੱਲ ਆਪਣੇ ਗਲਮੇ ਵੱਲ ਝਾਤੀ ਨਹੀਂ ਮਾਰਨੀ, ਹਾਂਜੀ, ਵੀ ਮੇਰੇ ਕਿੰਨੇ ਕੱਜ ਨੇ, ਮੇਰੇ ਚ ਕਿੰਨੇ ਨੁਕਸ ਨੇ, ਕਿੰਨੇ ਐਬ ਨੇ, ਕਿੰਨੀਆਂ ਵਧੀਆਂ ਨੇ, ਕਿੰਨੀਆਂ ਬੁਰਾਈਆਂ ਨੇ। ਉਹਨਾਂ ਲੋਕਾਂ ਨੂੰ ਮਤਲਬ ਹਰ ਵੇਲੇ ਕੋਈ ਨਾ ਕੋਈ ਇਲਜ਼ਾਮ ਕੋਈ ਐਵੇਂ ਬਣਾ ਬਣਾ ਕੇ ਅਤੇ ਅਗਲੀ ਦੇ ਉਸ ਬੀਬੀ ਜਿਹੜੀ ਹੈ ਜਿਹੜੀ ਪਹਿਲਾਂ ਹੀ ਦੁਖੀ ਹੈ, ਹਾਂਜੀ, ਰੰਡੇਪੇ ਭਰੋਂ ਆਪਣੇ ਖਾਵਣ ਦੇ ਵੇਖੋ ਨਾ, ਜਿਹਦਾ ਘਰ ਉੱਜੜ ਜੇ ਉਹਦਾ ਰਹਿੰਦਾ ਕੀ ਹੈ, ਅਤੇ ਉਹਨੂੰ ਹੋਰ ਦੁਖੀ ਕਰਦੇ ਨੇ। ਔਰ ਇਹ ਬੜਾ ਸਮਾਜ ਦੀ ਦੁਖਦਾਈ ਗੱਲ ਹੈ, ਔਰ ਬੜੀ ਬੜੀ ਦੁਖੀ ਗੱਲ ਹੈ, ਹਾਂਜੀ। ਤੋ ਸਾਨੂੰ ਚਾਹੀਦਾ ਕਿ ਜਿਹੜਾ ਬੰਦਾ ਦੁਖੀ ਹੈ ਉਹਨੂੰ ਹੌਸਲਾ ਦੇਈਏ, ਕੋਈ ਪਿੰਡ ਦਾ ਵੀ ਮਿਲੇ, ਕੋਈ ਵਡੇਰਾ ਮਿਲੇ, ਉਹਨੂੰ ਪਿਆਰ ਦੇ ਕੇ ਧੀਏ ਫਿਕਰ ਨਾ ਕਰ, ਅਸੀਂ ਤੇਰੇ ਨਾਲ ਹਾਂ, ਹਾਂਜੀ, ਤੇਰੇ ਬੱਚਿਆਂ ਨੂੰ ਰੱਬ ਤੇ ਜਵਾਨ ਕਰਿਆ, ਬੱਚੇ ਹੀ ਤੇਰੇ, ਮਤਲਬ ਤੂੰ ਇਹਨਾਂ ਨੂੰ ਉਹਨਾਂ ਦਾ ਪਿਓ ਸਮਝ, ਆਪਣੇ ਬੱਚਿਆਂ ਨੂੰ ਸਮਝ ਕੇ ਇਹਨਾਂ ਦਾ ਪਿਓ ਜਿਉਂਦਾ, ਇਹਨਾਂ ਵੱਲ ਵੇਖ ਕੇ ਜੀ। ਅੱਛਾ, ਹੋਣਾ ਤੇ ਇਹ ਚਾਹੀਦਾ ਨਾ, ਲੇਕਿਨ ਸਾਡੇ ਜਿਹੜੇ ਲੋਕ ਛੋਟੇ, ਮਤਲਬ ਜਿਹਨਾਂ ਦਾ ਤੁਸੀਂ ਸਮਝ ਲਓ ਅਕਲ ਫਿਕਰ ਤੇ ਦਾਨਾਈ ਵੱਲੋਂ ਛੋਟੇ ਨੇ, ਸਾਡੀ ਸਿੱਖਿਆ ਨਹੀਂ ਸਾਨੂੰ ਮਿਲੀ ਪ੍ਰਾਪਰ ਤੌਰ ਤੇ, ਅਸੀਂ ਨਾ ਤੇ ਸਹੀ ਮੁਸਲਮਾਨ ਬਣ ਸਕੇ ਹਾਂ, ਨਾ ਸਹੀ ਇਨਸਾਨ ਬਣ ਸਕੇ ਹਾਂ, ਹਾਂਜੀ। ਔਰ ਅੱਜ ਤੱਕ, ਔਰ ਵੇਖੋ ਨਾ, ਸਾਡੇ ਮੁਲਕ 'ਚ ਐਥਿਕਸ ਦਾ ਜਾਂ ਅਖਲਾਕੀਅਤ ਦਾ ਮਜ਼ਮੂਨ ਹੀ ਨਹੀਂ ਪੜ੍ਹਾਇਆ ਜਾਂਦਾ, ਹਾਲਾਂ ਨਬੀ ਪਾਕ ਦਾ ਫਰਮਾਨ ਹੈ ਕਿ ਜਿਹਦਾ ਅਖਲਾਕ ਚੰਗਾ ਉਹਦਾ ਦੀਨ ਚੰਗਾ, ਹਾਂਜੀ। ਬਾਜਵਾ ਸਾਹਿਬ, ਅਖਲਾਕੀਅਤ ਦਾ ਮਜ਼ਮੂਨ ਇਹਨਾਂ ਕੀ ਪੜ੍ਹਾਉਣਾ, ਇਹਨਾਂ ਪੰਜਾਬੀ ਸਾਡੀ ਮਾਂ ਬੋਲੀ ਨਹੀਂ ਪੜ੍ਹਨ ਦਿੱਤੀ ਸਾਡੀ ਕੌਮ ਨੂੰ, ਔਰ ਜੇ ਸਿਰਫ ਪੰਜਾਬੀ ਸਾਡੇ ਬੱਚੇ ਪੜ੍ਹ ਜਾਂਦੇ ਤੇ ਸਾਡੇ ਸੂਫੀ ਸ਼ੁਆਰਾ ਤੋਂ ਵੱਡਾ ਕਿਹੜਾ ਅਖਲਾਕੀਅਤ ਦਾ। ਬਿਲਕੁਲ ਇਹ ਗੱਲ ਹੈ, ਵੇਖੋ ਜੀ, ਅਗਰ ਬੱਚੇ ਪੰਜਾਬੀ ਪੜ੍ਹਦੇ ਹੁੰਦੇ ਤਾਂ ਉਹਨਾਂ ਅਖਾਣ ਪੜ੍ਹੇ ਹੁੰਦੇ, ਪੜ੍ਹੇ ਹੁੰਦੇ, ਹਾਂਜੀ, ਸਾਨੂੰ ਅੱਜ ਆ ਖੇਚਲ ਕਰਨ ਦੀ ਲੋੜ ਨਾ ਪੈਂਦੀ, ਹਾਂਜੀ। ਲੇਕਿਨ ਇਹ ਵੇਖ ਕੇ ਇਹਨਾਂ ਨੇ ਨੜੀ ਤੇ ਗੱਟਾ ਹੀ, ਮਤਲਬ ਉਹ ਪੁੱਠਾ ਸਾਡਾ ਅੱਜ ਤੱਕ ਪੁੱਠਾ ਹੈ, ਔਰ ਜਿੰਨਾ ਚਿਰ ਇੱਥੇ ਪੰਜਾਬੀ ਜ਼ਰੀਆ ਤਲੀਮ ਨਹੀਂ ਬਣਦੀ ਉਹਨਾਂ ਚਿਰ ਨਾ ਤੇ ਸਾਡਾ ਅਖਲਾਕ ਸਿੱਧਾ ਹੋਣਾ। ਜਦੋਂ ਸਾਡੇ ਬੱਚੇ ਸੂਫੀਏ ਨੂੰ ਪੜਨਗੇ, ਬਾਬੇ ਫਰੀਦ ਨੂੰ ਪੜਨਗੇ, ਸ਼ਾਹ ਹੁਸੈਨ ਨੂੰ ਪੜਨਗੇ, ਬੁੱਲੇ ਸ਼ਾਹ ਨੂੰ ਪੜਨਗੇ, ਬਾਬਾ ਮੀਆਂ ਮੁਹੰਮਦ ਬਖਸ਼ ਸਾਹਿਬ ਨੂੰ ਪੜਨਗੇ, ਹਜ਼ਰਤ ਸੁਲਤਾਨ ਬਾਹੂ ਨੂੰ, ਬਾਬਾ ਫਰੀਦ ਨੂੰ ਪੜਨਗੇ, ਉਹਨਾਂ ਦੇ ਅੰਦਰ ਅਖਲਾਕ ਔਰ ਉਹ ਅਖਲਾਕ ਦੀਆਂ ਜਿਹੜੀਆਂ ਨੀਹਾਂ ਨੇ ਪੱਕੀਆਂ ਪੀੜ੍ਹੀਆਂ ਉਹਨਾਂ ਦੇ ਅੰਦਰ ਉਹਨਾਂ ਦੀ ਉਸਾਰੀ ਹੋਏਗੀ, ਵਾਹ, ਹਾਂਜੀ, ਔਰ ਉਹ ਫਿਰ ਵੱਧ ਅਖਲਾਕ ਨਹੀਂ ਰਹਿਣਗੇ। ਤੋ ਸਾਨੂੰ ਵੱਧ ਅਖਲਾਕ ਇਹ ਸਿਸਟਮ ਨੇ, ਇਹ ਜਿਹੜੀ ਉਭੜ ਸਿੱਖਿਆ ਸਾਨੂੰ ਮਿਲ ਰਹੀ ਹੈ ਇਹਨੇ ਕੀਤਾ ਹੋਇਆ, ਹਾਂਜੀ, ਜਿਹਦੀ ਵਜ੍ਹਾ ਨਾਲ ਨਾ ਸਾਨੂੰ ਵੱਡੇ ਛੋਟੇ ਦੀ ਇੱਜ਼ਤ ਦਾ ਪਤਾ ਹੈ, ਨਾ ਇਹ ਬੱਚੇ ਸਾਡੇ ਵੱਡੇ ਦੱਸਦੇ ਹੁੰਦੇ ਸਨ ਕਿ ਬਾਬਾ ਬਜ਼ੁਰਗ ਬੈਠਾ ਹੈ ਤੇ ਉਹਦੇ ਉਤਲੇ ਪਾਸੇ ਮੰਜੀ ਤੇ ਨਹੀਂ ਬਹਿਣਾ, ਅੱਜ ਇਹ ਕੋਈ ਤਲੀਮ ਤੁਹਾਨੂੰ ਇਹ ਨਹੀਂ ਦੱਸਦੀ, ਇਹ ਬੜਾ ਅਦਬ ਸੀ। ਤੋ ਗੱਲ ਇਹ ਵੇ ਕਿ ਜਦੋਂ ਅਦਬ ਜਿਹੜਾ ਪਹਿਲਾ ਕਰੀਨਾ ਹੈ ਮੈਂ ਵਧਿਆ ਕਰੀਨਿਆਂ 'ਚ, ਤੋ ਗੱਲ ਇਹ ਹੈ ਕਿ ਜਿੰਨਾ ਚਿਰ ਇਹ ਨਾ ਕਰਾਂਗੇ ਇਹ ਸਾਰਾ ਹੀ ਜਿਹੜਾ ਆਵਾ ਨਾ ਇਹ ਵਿਗੜਿਆ ਹੋਇਆ ਹੈ, ਔਰ ਇਹਦੇ ਵਿੱਚ ਫਿਰ ਉਹ ਵਿਚਾਰੀ ਜਿਹੜੀ ਉਹ ਰੰਡੇਪਾ ਕੱਟਣ ਵਾਲੀ ਹੈ ਉਹਨੂੰ ਕਿੰਨਾ ਕੁ ਸੁੱਖ ਮਿਲ ਜਾਏਗਾ, ਜਦੋਂ ਚਾਰ ਚੁਫੇਰੇ ਬਾਘੜ ਬਿੱਲੇ ਬੈਠੇ ਹੋਣਗੇ, ਚਾਰ ਚੁਫੇਰੇ ਬਘਿਆੜ ਬੈਠੇ ਹੋਣਗੇ, ਅਕਲੋਂ ਫਿਕਰੋਂ ਆਤਰ ਲੋਕ ਬੈਠੇ ਹੋਣਗੇ, ਹਾਂਜੀ, ਤੇ ਉਹਦਾ ਉਹਦੀ ਕੰਡ ਥਾਪਣ ਦੀਆਂ ਉਹਨੂੰ ਹੌਸਲਾ ਦੇਣ ਦੀ ਥਾਂ ਉਹਨੂੰ ਟਿਚਕਰਾਂ ਕਰਨਗੇ, ਹਾਂਜੀ। ਲਓ ਜੀ ਪਿਆਰਿਓ, ਤੁਸੀਂ ਵੇਖਿਆ ਵੀ ਰੰਡੀ ਤੇ ਰੰਡੇਪਾ ਕੱਟ ਲੈਂਦੀ ਹੈ ਪਰ ਛੜੇ ਨਹੀਂ ਕੱਟਣ ਦਿੰਦੇ। ਮਿਨ ਹੈਸੁਲ ਕੌਮ ਜਿਹੜੀ ਸਾਡੇ ਵਿੱਚ ਵੱਧ ਇਖਲਾਕੀ ਪਾਈ ਜਾਂਦੀ ਹੈ, ਜਿਵੇਂ ਬਾਜਵਾ ਸਾਹਿਬ ਨੇ ਐਡੀ ਵੱਡੀ ਗੱਲ ਕੀਤੀ ਕਿ ਨਾ ਅਸੀਂ ਸਹੀ ਤੌਰ 'ਤੇ
ਮੁਸਲਮਾਨ ਬਣ ਸਕੇ ਹਾਂ ਔਰ ਨਾ ਅਸੀਂ ਸਹੀ ਤੌਰ 'ਤੇ ਇਨਸਾਨ ਹੀ ਬਣ ਸਕੇ ਹਾਂ। ਚਲੋ ਮੁਸਲਮਾਨ ਜਿਹੜੇ ਨਹੀਂ ਸਨ ਬਣੇ ਉਹ ਇਨਸਾਨ ਹੀ ਬਣ ਜਾਂਦੇ ਅਤੇ ਇਨਸਾਨੀਅਤ ਦੇ ਨਾਤੇ ਵੀ ਪਿਆਰਿਓ ਕਿਸੇ ਥਾਂ ਨਹੀਂ ਲਿਖਿਆ ਕਿ ਇੱਕ ਬੇਸਹਾਰਾ ਖਾਤੂਨ, ਇੱਕ ਰੰਡੀ ਜਿਹਦਾ ਮੀਆਂ ਫੌਤ ਹੋ ਚੁੱਕਿਆ, ਉਹਨੂੰ ਤੰਗ ਕੀਤਾ ਜਾਏ, ਉਹਦੇ 'ਤੇ ਕੋਈ ਇਲਜ਼ਾਮ ਲਾਇਆ ਜਾਏ, ਉਹਦੇ 'ਤੇ ਕੋਈ ਤੋਹਮਤ ਧਰੀ ਜਾਏ। ਪਿਆਰਿਓ ਇਹਦਾ ਇੱਕ ਤਰਜਮਾ ਇਹ ਵੀ ਹੈ ਕਿ ਨੇਕ ਕੰਮ ਦੇ ਵਿੱਚ ਰੋੜੇ ਟਿਕਾਉਣ ਵਾਲੇ ਜਿਹੜੇ ਨੇ ਨਾ ਉਹ ਉਸ ਕੰਮ ਨੂੰ ਤੋੜ ਸਿਰੇ ਨਹੀਂ ਚੜ੍ਹਨ ਦਿੰਦੇ। ਹੁਣ ਤੁਸੀਂ ਦੇਖੋ ਕਿ ਇੱਕ ਬੰਦਾ ਫੌਤ ਹੋ ਗਿਆ, ਉਹਦੀ ਬੀਵੀ ਆਪਣੇ ਸ਼ੋਹਰ ਦੀ ਇੱਜ਼ਤ ਲੈ ਕੇ ਬੈਠੀ ਹੋਈ ਹੈ, ਇਦੋਂ ਬਾ ਇੱਜ਼ਤ ਔਰਤ ਕਿਹੜੀ ਹੋ ਸਕਦੀ ਹੈ ਕਿ ਜਿਹੜੀ ਆਪਣੇ ਮਰਹੂਮ ਸ਼ੋਹਰ ਦੀ ਇੱਜ਼ਤ ਲੈ ਕੇ ਅਤੇ ਆਪਣੇ ਘਰ ਦੇ ਵਿੱਚ ਬਹਿ ਜਾਵੇ। ਲੇਕਿਨ ਉਦੋਂ ਬਦ ਇਖਲਾਕ ਔਰ ਬਦਬਖਤ ਕਿਹੜੇ ਲੋਕ ਹੋ ਸਕਦੇ ਨੇ ਜਿਹੜੇ ਉਸ ਸ਼ਰੀਫ ਔਰਤ ਨੂੰ ਜਿਹੜੀ ਕਿ ਬਾ ਇੱਜ਼ਤ ਤਰੀਕੇ ਦੇ ਨਾਲ ਆਪਣਾ ਬਾਲ ਬੱਚਾ ਲੈ ਕੇ ਆਪਣੇ ਮਰਹੂਮ ਸ਼ੋਹਰ ਦੇ ਘਰ ਦੇ ਵਿੱਚ ਬੈਠੀ, ਉਹਨੂੰ ਉੱਥੇ ਵੀ ਨਾ ਬਹਿਣ ਦੇਣ, ਅਤੇ ਕਿੱਡੀ ਫਿਰ ਜ਼ਿਆਦਤੀ ਹੈ। ਯਾਨੀ ਕਿ ਕੋਈ ਬੰਦਾ ਨੇਕ ਕੰਮ ਕਰਨ ਦਾ ਅਹਿਦ ਕਰਕੇ ਜੇ ਬਹਿ ਗਿਆ ਤਾਂ ਉਹਨੂੰ ਸਟਰੈਂਥ ਦੇਣੀ ਚਾਹੀਦੀ ਹੈ, ਉਹਦੇ ਵਾਸਤੇ ਬਾਇਸੇ ਤਕਵੀਅਤ ਬਣਨਾ ਚਾਹੀਦਾ, ਉਹਨੂੰ ਤਾਕਤ ਦੇਣੀ ਚਾਹੀਦੀ ਹੈ, ਨਾ ਕਿ ਉਹਨੂੰ ਗਲਤ ਉਹਦੇ 'ਤੇ ਤੋਬਤਾਂ 'ਤੇ ਇਲਜ਼ਾਮਾਤ ਲਾ ਕੇ ਅਤੇ ਉਹਨੂੰ ਡਿਸਕਰੇਜ ਕਰਕੇ ਅਤੇ ਉਹਦਾ ਦਿਲ ਤੋੜਿਆ ਜਾਏ ਔਰ ਉਹਨੂੰ ਬੇਇੱਜ਼ਤ ਔਰ ਜ਼ਲੀਲ ਕੀਤਾ ਜਾਏ। ਅੱਛਾ ਮੇਰੇ ਹਜ਼ੂਰ, ਅਗਲਾ ਜਿਹੜਾ ਅਖਾਨ ਹੈ ਉਹ ਸਾਡੇ ਲਾਗੇਲੇ ਜਿਹੜਾ ਜ਼ਿਲ੍ਹਾ ਹੈ ਨਾਰੋਵਾਲ, ਮੁਹੰਮਦ ਵਿਕਾਸ ਖਾਨ ਐਡਵੋਕੇਟ ਸਾਹਿਬ ਨੇ ਮਾਸ਼ਾਅੱਲਾ ਉਹ ਸਾਡੇ ਵੇਖਣ ਵਾਲੇ ਨੇ ਬੜੇ ਪਿਆਰੇ, ਉਹਨਾਂ ਭਜਵਾਇਆ ਹੈ ਕਿ ਪਿੱਛੋਂ ਰੋਂਦੀ ਹੈ ਚੁੱਲ੍ਹੇ ਦੇ ਕੋਲ ਬਹਿ ਕੇ ਤੇ ਪਹਿਲੋਂ ਸੱਸ ਨੂੰ ਮੰਗਦੀ। ਹਾਂਜੀ ਬਿਲਕੁਲ, ਗੱਲ ਇਹੀ ਹੈ ਕਿ ਜੀ ਕਿ ਜਿਹੜੀਆਂ ਸੱਸਾਂ ਹੁੰਦੀਆਂ ਨਾ ਜੀ, ਉਹ ਜਦੋਂ ਪੁੱਤਰ ਜਵਾਨ ਹੁੰਦੇ ਨਾ ਤੇ ਉਹ ਫਿਰ ਬੜੀਆਂ ਆਸਾਂ ਲਾਣਗੀਆਂ, ਮੈਂ ਨੂੰ ਇਹ ਕੋਠੇ ਜਿੱਡੀ ਗਾਡਰ ਜਿੱਡੀ ਜਵਾਨ ਲਿਆਉਣੀ ਹੈ, ਮੈਂ ਸੋਹਣੀ ਸੁਨੱਖੀ ਲਿਆਉਣੀ ਹੈ ਜਿਹਦਾ ਨੱਕ ਸੋਹਣਾ ਹੋਵੇ ਅਲਫ ਵਰਗਾ, ਜਿਹਦੇ ਹੋਠ ਪਤਲੇ ਪਤਲੇ ਹੋਣ, ਉਹਦੇ ਕੰਨ ਹੈ ਜਿਹਦੇ ਹੋਣ, ਇੰਜ ਜਿਵੇਂ ਆਰਡਰ ਤੇ ਬਣਵਾ ਕੇ ਲਿਆਉਣੀ ਹੈ। ਉਹ ਗੱਲ ਇਹ ਹੈ ਕਿ ਜਦੋਂ ਉਹ ਕਿਤੇ ਨਾ ਕਿਤੇ ਉਹ ਰਿਸ਼ਤਾ ਲੱਭ ਜਾਂਦਾ, ਜਿੰਨਾ ਚਿਰ ਨਹੀਂ ਰਿਸ਼ਤਾ ਲੱਭਦਾ ਉਨਾ ਚਿਰ ਉਹ ਲੋਕਾਂ ਨੇ ਆਖਣਾ ਹੈ ਨੀ ਫਲਾਣੇ ਦਾ ਹਾਲੇ ਵਿਆਹ ਨਹੀਂ ਜੇ ਕੀਤਾ, ਇਹ ਲੱਭਦੇ ਫਿਰਨੇ ਆ, ਦੁਆ ਕਰੋ ਕੋਈ ਚੰਗਾ ਢੋਲ ਲੱਗ ਜੇ। ਇਸ ਤਰ੍ਹਾਂ ਯਾਦ ਹੀ ਅੱਛਾ ਚੰਗਾ ਢੋਲ ਲੱਗ ਜੇ, ਉਹ ਜਦੋਂ ਢੋਲ ਰੱਬ ਲਾ ਦਿੰਦਾ ਤੇ ਉਹ ਬੀਬੀ ਜਦੋਂ ਨੂੰਹ ਜਿਹੜੀ ਹੈ ਉਹ ਘਰ ਆ ਜਾਂਦੀ ਏ ਤੇ ਉਹਦੇ ਤੋਂ ਬਾਅਦ ਉਸੇ ਹੀ ਸੱਸ ਨੂੰ ਮੁਖਤਿਆਰ ਖੁਸਦਾ ਦਿਸਦਾ, ਉਹੋ ਹੀ ਮਾਂ ਜਿਹੜੀ ਆਉਂਦੀ ਸੀ ਯਾ ਅੱਲਾ ਜੋੜੀ ਰਲਾਈ, ਉਹ ਹੀ ਆਖਣ ਡੈ ਪੈਂਦੀ ਹੈ ਯਾ ਅੱਲਾ ਲੈ ਜੋੜੀ ਨੂੰ, ਉਹ ਨਾਲ ਨੂੰਹ ਦੇ ਨਾਲ ਨਾਲ ਆਪਣਾ ਮੁੰਡਾ ਵੀ ਅੱਲਾ ਦੀ ਸਪੁਰਦ ਕਰਨ ਨੂੰ ਤਿਆਰ, ਮੁੰਡੇ ਦੇ ਖਿਲਾਫ ਹੋ ਜਾਂਦੀ, ਉਹਨੂੰ ਮੁੰਡਾ ਵੀ ਚੰਗਾ ਨਹੀਂ ਲੱਗਦਾ, ਅਸਲ 'ਚ ਰੌਲਾ ਇਕਤਦਾਰ ਹੈਂਜੀ ਅਤੇ ਅਖਤਿਆਰ ਦਾ ਹੈਂਜੀ, ਇਹ ਜਿਹੜਾ ਅਖਤਿਆਰ ਅਤੇ ਇਹਦੀ ਜਿਹੜੀ ਲਾਲਚ ਅਤੇ ਇਹਦੀ ਜਿਹੜੀ ਲਲਸਾ ਨਾ, ਇਹਨੇ ਇਨਸਾਨੀਅਤ ਦਾ ਛੱਡਿਆ ਹੀ ਕੱਖ ਨਾ, ਤਬਾਹ ਕਰ ਦਿੱਤਾ ਕਿ ਇੱਥੇ ਮੈਂ ਮਤਲਬ ਪੈਰ ਫਸਾਰ ਕੇ ਬੈਠਾ ਹੋਵਾਂ ਹੈਂਜੀ, ਮੇਰਾ ਹੀ ਹੁਕਮ ਚੱਲੇ, ਇਹਨਾਂ ਨੂੰ ਇਹ ਨਹੀਂ ਪਤਾ ਕਿ ਮੇਰੀ ਜ਼ਿੰਦਗੀ ਮੇਰੇ ਵੱਸ 'ਚ ਨਹੀਂ, ਮੈਂ ਇੱਕ ਸਾਹ ਮਰਦੀ ਨਾਲ ਨਹੀਂ ਲੈ ਸਕਦਾ ਹੈਂਜੀ, ਉਹ ਆਉਂਦਾ ਰਹੇ ਤੇ ਹਿਆ ਤੇ, ਉਹ ਨਾ ਆਵੇ ਤੇ ਮੌਤ ਏ। ਤੇ ਜਿਹੜਾ ਬੰਦਾ ਏਡਾ ਹੀ ਮਤਲਬ ਤੁਸੀਂ ਸਮਝ ਲਿਆ ਕਿ ਇਹਦੇ ਵੱਸ 'ਚ ਕੱਖ ਨਹੀਂ, ਤੇ ਉਹਨੂੰ ਚਾਹੀਦਾ ਵੀ ਇਹ ਜਿਹੜਾ ਕਾਨੂੰਨ ਏ ਕੁਦਰਤ ਏ
ਕੁਦਰਤੀ ਕਾਨੂੰਨ ਰੱਬ ਨੇ ਬਣਾਇਆ, ਇੱਕ ਵਕਤ ਵੇਖੋ ਨਾ ਉਹੋ ਹੀ ਸੱਸ ਜਿਹੜੀ ਉਸ ਘਰ ਚ ਨੂੰਹ ਬਣ ਕੇ ਆਈ ਸੀ, ਹਾਂਜੀ, ਉਹਨੂੰ ਇੱਜ਼ਤ ਆਦਰ ਮਿਲਿਆ ਸੀ, ਉਸ ਨਸਲ ਦੀ ਵਾਰਸ ਸੀ, ਅੱਗੋਂ ਹੁਣ ਉਸੇ ਨਸਲ ਦੀ ਇੱਕ ਹੋਰ, ਇਹਦਾ ਵਕਤ ਆ ਗਿਆ ਲਾਗੇ ਅੱਗੇ ਜਾਣ ਦਾ, ਤੇ ਉਸ ਨਸਲ ਦੀ ਨਵੀਂ ਵਾਰਸ ਰੱਬ ਨੇ ਘੱਲ ਦਿੱਤੀ ਇਹ ਕਾਨੂੰਨ, ਖੁਦ ਕੁਦਰਤ ਦਾ ਕਾਨੂੰਨ ਹੈ। ਅੱਛਾ, ਹੁਣ ਉਹਨੂੰ ਉਹ ਚੰਗੀ ਨਹੀਂ ਵੀ ਲੱਗਦੀ, ਹਾਂਜੀ, ਔਰ ਉਹਨੇ ਜਨਾਬ ਧੂੰ ਦਾ ਪੱਜ ਬਣਾ ਬਣਾ ਕੇ ਤੇ ਰੋਣਾ, ਮੇਰੀਆਂ ਅੱਖਾਂ ਚ ਧੂੰ ਉਂਝ ਕੇ ਪੁੱਛਣਾ ਵੀ ਹੋਇਆ ਕੀ ਆ, ਅੱਖਾਂ ਚ ਧੂੰ ਪੈ ਗਿਆ। ਅਸਲ ਚ ਉਹਨੂੰ ਸਾੜਾ ਉਸੇ ਨੂੰਹ ਦਾ ਆਉਂਦਾ ਵੀ ਇਹਨੇ ਇਕਤਦਾਰ ਆ ਕੇ, ਇੱਕ ਪਾਸੇ ਇਹ ਵੀ ਹੈ, ਦੂਜੇ ਪਾਸੇ ਮਾਈ ਦਾ ਜਿਹੜਾ ਜਵਾਨੀ ਹੈ ਉਹਦਾ ਜੋਬਨ ਹੈ ਉਹ ਲੰਘ ਗਿਆ ਹੁੰਦਾ, ਉਹਨੂੰ ਆਪਣੀ ਜਵਾਨੀ ਚੇਤੇ ਆਉਂਦੀ ਹੈ, ਉਹਦਾ ਰੂਪ ਰੰਗ ਵਹਿੰਦੀ ਏ, ਉਹਨੂੰ ਆਪਣਾ ਚੇਤਾ ਆਉਂਦਾ ਵੀ ਮੈਂ ਵੀ ਕਦੀ ਇੰਜ ਹੁੰਦੀ ਸਾਂ ਤੇ ਮੈਂ ਹੁਣ ਨਹੀਂ ਰਹੀ, ਤੇ ਫਿਰ ਉਹ ਰੋਣ ਰੁਹਾਣੀ ਹੁੰਦਾ ਹੋਰ ਕੀ। ਤੋ ਇਹ ਗੱਲ ਹੈ, ਔਰ ਵੇਖੋ ਤੁਸੀਂ ਕਿੰਨੀ ਪਿਆਰੀ ਗੱਲ ਕੀਤੀ ਏ ਕਿ 100 ਥਾਵਾਂ ਤੇ ਸਾਡੀਆਂ ਭੈਣਾਂ ਮਾਵਾਂ ਜਾ ਕੇ ਰਿਸ਼ਤੇ ਵਹਿੰਦੀਆਂ ਨੇ ਤੇ ਭਾਈਵਾ ਸਾਹਿਬ ਛੱਡ ਆਉਂਦੀਆਂ ਨੇ, ਨਿੰਦ ਆਉਂਦੀਆਂ, ਹਾਂਜੀ ਹਾਂਜੀ, ਆਪਣੀ ਮਰਜ਼ੀ ਦੀ ਆਪਣਾ ਸੋਹਣਾ ਇੰਤਹਾਬ ਕਰਕੇ ਲੈ ਕੇ ਆਉਂਦੀਆਂ ਨੇ, ਹਾਂਜੀ, ਤੇ ਫਿਰ ਘਰ ਲਿਆ ਕੇ ਤੇ ਆਪਣਾ ਹੀ ਸਾਰ ਸੂਲ ਪੈ ਜਾਂਦਾ, ਮੈਂ ਇਹ ਆ ਕੇ ਤੇ ਕਬਜ਼ਾ ਕਰ ਲਿਆ ਕਰ ਲਿਆ ਜੀ, ਇਹ ਤੇ ਮੇਰਾ ਘਰ ਸੀ, ਇਹ ਮੁੰਡਾ ਇੱਕ ਇੱਕ ਗੱਲ ਨਾਲ ਅੰਮਾ ਅੰਮਾ ਕਰਦਾ ਸੀ, ਇਹ ਹੁਣ ਜਾ ਰਹੀ ਹੁੰਦੀ ਅੰਮਾ ਅੰਮਾ, ਉਹ ਅੱਧਾ ਕੁ ਤੇ ਘੱਟ ਗਿਆ ਬੀਵੀ ਆਉਣ ਨਾਲ, ਉਹਨੂੰ ਵੀ ਤੇ ਟਾਈਮ ਦੇਣਾ, ਉਸ ਗੱਲ ਦਾ ਸਾੜਾ ਪੈ ਜਾਂਦਾ ਮਾਈ, ਉਹ ਫਿਰ ਆਉਂਦੀ ਹੈ ਯਾ ਅੱਲਾ ਜੋੜੀ ਨੂੰ ਲੱਲਾ, ਜਿਹੜੀ ਜੋੜੀ ਨੂੰ ਲਾਂਦੀ। ਲਓ ਜੀ ਪਿਆਰਿਓ, ਬਾਬਾ ਜੀ ਨੇ ਕਿੱਡੀ ਪਿਆਰੀ ਗੱਲ ਕੀਤੀ ਹੈ ਕਿ ਜਿਹੜੀ ਸੱਸ ਹੁੰਦੀ ਹੈ ਨਾ ਜੀ, ਉਹਦਾ ਇਖਤਿਆਰ ਵੀ ਵੰਡ ਕੱਤਦਾ ਅਤੇ ਪੁੱਤਰ ਦੇ ਨਾਲ ਜਿਹੜਾ ਪਿਆਰ ਹੁੰਦਾ ਅੱਗੇ, ਪੁੱਤਰ ਸਾਰਾ ਪਿਆਰ ਜਿਹੜਾ ਨਾ ਸਗਵਾਂ ਸਿਰਫ ਮਾਂ ਨਾਲ ਕਰ ਰਿਹਾ ਹੁੰਦਾ, ਫਿਰ ਜਿਹੜੀ ਸੱਸ ਨੇ ਹੱਥੀਂ ਨੂੰਹ ਲਿਆ ਕੇ ਆਪਣੇ ਪੁੱਤਰ ਨੂੰ ਆਪ ਸੇੜ ਕੇ ਦਿੱਤੀ ਹੁੰਦੀ ਹੈ, ਫਿਰ ਆ ਪੁੱਤਰ ਉਹਦੇ ਨਾਲ ਵੀ ਪਿਆਰ ਕਰਨ ਲੱਗ ਪੈਂਦਾ, ਉਹਦੀ ਬੀਵੀ ਜੋ ਹੋਈ ਅਤੇ ਉਹ ਇਕਤਦਾਰ ਵੀ ਗਿਆ, ਇਖਤਿਆਰ ਵੀ ਗਿਆ ਅਤੇ ਪਿਆਰ ਵੀ ਗਿਆ, ਇਸ ਗੱਲੋਂ ਫਿਰ ਉਹੋ ਹੀ ਸੱਸ ਸੜਨ ਕੁੜਨ ਲੱਗ ਪੈਂਦੀ ਹੈ, ਨੂੰਹ ਨਾਲ ਲੜਨ ਲੱਗ ਪੈਂਦੀ ਹੈ। ਹਾਲਾਂਕਿ ਕੈਸੀ ਪਿਆਰੀ ਬਾਬਾ ਜੀ ਨੇ ਗੱਲ ਕੀਤੀ ਹੈ ਕਿ ਉਹਨੂੰ ਇਹ ਯਾਦ ਕਰਨਾ ਚਾਹੀਦਾ ਵੀ ਮੈਂ ਆਪੋ ਵੀ ਤਾਂ ਆਪਣੀ ਨੂੰਹ ਵਾਂਗੂ ਕਿਸੇ ਵੇਲੇ ਮੈਂ ਵੀ ਇਸੇ ਘਰ 'ਚ ਨੂੰਹ ਬਣ ਕੇ ਹੀ ਆਈ ਸਾਂ, ਜਿਸ ਘਰ ਦੇ ਵਿੱਚ ਆ ਕੇ ਅੱਲਾ ਸਾਈਂ ਨੇ ਮੈਨੂੰ ਪੁੱਤਰ ਦਿੱਤੇ, ਹੁਣ ਇਸ ਘਰ 'ਚ ਮੈਂ ਆਪਣੀ ਮਰਜ਼ੀ ਦੀ ਆਪਣੀ ਮੁੰਤਖਬ ਕਰਕੇ ਚੁਣ ਕੇ ਸੋਹਣੀ ਧੀ ਆਪਣੀ ਨੂੰਹ ਬਣਾ ਕੇ ਲਿਆਈ ਹਾਂ, ਅਤੇ ਆਉਂਦਿਆਂ ਸਾਰ ਉਹਦੇ ਨਾਲ ਕਿਸ ਗੱਲ ਦੀ ਲੜਾਈ, ਆਪ ਉਹਨੂੰ ਇਖਤਿਆਰਾਤ ਸੌਂਪ ਕੇ ਉਹਦੇ ਹੱਥ ਫੜਾ ਕੇ ਵਾਗਾਂ, ਅਤੇ ਆਪ ਸਗੋਂ ਹੁਣ ਸਕੂਨ ਲੈਣਾ ਚਾਹੀਦਾ, ਅੱਲਾ ਤੋਬਾ ਕਰਨੀ ਚਾਹੀਦੀ ਹੈ। ਸਾਡੇ ਬਜ਼ੁਰਗਾਂ ਦਾ ਇਹ ਵਤੀਰਾ ਹੁੰਦਾ ਸੀ, ਤੁਸੀਂ ਯਾਦ ਕਰ ਲਓ ਮੇਰੀ ਉਮਰ ਦੇ ਜਿਹੜੇ ਸਾਡੇ ਵੇਖਣ ਵਾਲੇ ਨੇ, ਉਹ ਕਦੀ ਪਿੱਛੇ ਆਪਣਾ ਪਿਛੋਕੜ ਫਰੋਲਣ ਅਤੇ ਸਾਡੇ ਪਿਓ ਦਾਦੇ ਨਾਨੇ ਆਫਟਰ ਰਿਟਾਇਰਮੈਂਟ ਜਾਂ ਇੱਕ ਉਮਰ ਹੁੰਦੀ ਸੀ ਕਿ ਉਦੋਂ ਬਾਅਦ ਕਾਰੋਬਾਰ ਤੋਂ ਬਾਅਦ ਉਹਨਾਂ ਨੇ ਮਸਜਿਦ ਮੱਲ ਲੈਣੀ, ਅੱਲਾ ਪਾਕ ਦੇ ਹਜ਼ੂਰ ਹਰ ਵੇਲੇ ਗਿੜਗਿੜਾਉਣਾ, ਆਪਣੇ ਗੁਨਾਹ ਬਖਸ਼ਵਾਣੇ, ਅੱਗੇ ਦੀ ਤਿਆਰੀ ਕਰਨੀ, ਬਜਾਏ ਦੇ ਕਿ ਦੁਨੀਆਦਾਰੀ ਵੱਲ ਹੀ ਫਿਰ ਬੰਦਾ ਹੱਥ ਪਿਆ ਮਾਰੇ, ਅਤੇ ਫਿਰ ਦੁਨੀਆਦਾਰੀ ਇਕੱਠੀ ਕਰਨ ਜੇ ਲੱਗ ਪਵੇ ਬੁੱਢਾ ਹੋਣ ਤੱਕ ਵੀ, ਤਾਂ ਫਿਰ ਤਾਂ ਪਿਆਰਿਓ ਲੜਾਈਆਂ ਹੀ ਨੇ ਨਾ, ਫਿਰ ਦੁਨੀਆਦਾਰੀ ਦੇ ਵਿੱਚ ਤਾਂ ਫਿਰ ਖੂਹਾ ਖੁਆਈ ਹੋਈ ਹੈ। ਬਾਬਾ ਜੀ ਤਾਹਿਰ ਮੁਰਾਦ ਭੁੱਟਾ ਸਾਹਿਬ ਸਾਡੇ ਵਿਲਾਗਸ ਬੜੇ ਪਿਆਰ ਨਾਲ ਵੇਖਦੇ ਨੇ, ਬੜੇ ਮਾਂ ਬੋਲੀ ਦੇ ਬੜੇ ਚਾਹੀਵਾਨ ਨੇ,
ਉਹਨਾਂ ਇੱਕ ਅਖਾਣ ਭਜਵਾਇਆ ਵੀ ਗੁੰਗੇ ਸੁਫਨਾ ਡਿੱਠਾ ਤੇ ਅੰਦਰੋਂ ਅੰਦਰ ਹੀ ਰੋਵੇ। ਹਾਂਜੀ ਹਾਂਜੀ, ਗੁੰਗਾ ਜਿਹੜਾ ਜੀ ਉਹ ਜਦੋਂ ਉਹ ਕੋਈ ਬੋਲ ਕੇ ਦੱਸ ਹੀ ਨਹੀਂ ਸਕਦਾ ਤੇ ਉਹਨੇ ਕੋਈ ਖਾਬ ਜਾਂ ਸੁਫਨਾ ਵੇਖਿਆ, ਹਾਂਜੀ, ਤੇ ਸੁਫਨੇ ਵਿੱਚ ਉਹਨੇ ਜੋ ਮਰਜ਼ੀ ਕੁਝ ਵੇਖਿਆ ਹੋਵੇ, ਹਾਂਜੀ, ਜਿੱਡੀ ਮਰਜ਼ੀ ਚਾਵਾਂ ਵਾਲੀ ਗੱਲ ਵੇਖੀ ਹੋਵੇ, ਉਹ ਕਿਸੇ ਨਾਲ ਸਾਂਝੀ ਤੇ ਨਹੀਂ ਕਰ ਸਕਦਾ। ਤੇ ਜਦੋਂ ਸਾਂਝੀ ਨਹੀਂ ਕਰ ਸਕਦਾ ਤੇ ਫਿਰ ਉਹਨੇ ਅੰਦਰ ਹੀ ਪਿਆ ਪਛਤਾਣਾ, ਅੰਦਰ ਹੀ ਪਿਆ ਰੋਣਾ ਵੀ ਮੈਂ ਕਿਸੇ ਨੂੰ ਦੱਸ ਹੀ ਨਹੀਂ ਸਕਦਾ ਕਿ ਮੈਂ ਇਹ ਅੱਜ ਮੈਂ ਚਾਵਾਂ ਦੀ ਘੋੜੀ ਚੜਿਆ ਵਾਂ ਵਿਆਹ 'ਚ, ਖਾਬ 'ਚ, ਸੁਪਨੇ ਵਿੱਚ, ਤੇ ਮੈਂ ਕਿਸੇ ਨਾਲ ਗੱਲ ਸਾਂਝੀ ਨਹੀਂ ਕਰ ਸਕਦਾ। ਤੇ ਉਹਨੇ ਫਿਰ ਦੱਸਦਿਆਂ ਵੀ ਦੱਸੇਗਾ ਵੀ ਉਹ ਕਿਵੇਂ, ਉਹ ਤਾਂ ਕਿਸੇ ਨੂੰ ਦੱਸ ਹੀ ਨਹੀਂ ਸਕਦਾ। ਤੋ ਮਤਲਬ ਇਹ ਹੈ ਕਿ ਜਿਹੜੀ ਸੂਰਤ ਹਾਲ ਇਸ ਤਰ੍ਹਾਂ ਦੀ ਹੋਵੇ ਉਹਦੇ 'ਚ ਜਿਹੜਾ ਬੋਲਣ ਦੀ ਉਹਦੇ 'ਚ ਵਿਚਾਰੇ 'ਚ ਤਾਕਤ ਹੀ ਹੈ ਨਹੀਂ, ਅਤੇ ਉਹਨੇ ਫਿਰ ਆਪਣੇ ਆਪ ਅੰਦਰੋਂ ਅੰਦਰੀ ਬਾ ਪਛਤਾਉਂਦਿਆਂ ਰਹਿਣਾ, ਰੋਂਦਿਆਂ ਰਹਿਣਾ ਕਿ ਮੈਂ ਕੀ ਮਤਲਬ ਵੇਖਿਆ, ਮੈਂ ਕਿਸ ਤਰ੍ਹਾਂ ਕਿਸੇ ਨੂੰ ਆਪਣੇ ਜਿਹੜੇ ਚਾਹ ਜਿਹੜੀ ਖੁਸ਼ੀਆਂ ਵੇਖੀਆਂ ਨੇ ਮੈਂ ਆਪਣੀਆਂ ਸੁਪਨੇ ਦੇ ਵਿੱਚ, ਉਹ ਮੈਂ ਕਿਸੇ ਨਾਲ ਸਾਂਝੀਆਂ ਕਿਵੇਂ ਕਰ ਸਕਦਾ। ਵਾਹ, ਹਾਂਜੀ ਹਾਂਜੀ, ਲਓ ਜੀ ਪਿਆਰਿਓ, ਵੇਖਿਆ ਜੇ ਕਿੱਡਾ ਸੋਹਣਾ ਬਾਬਾ ਜੀ ਨੇ ਇਹ ਵੀ ਸਾਨੂੰ ਵੰਡ ਕਰਕੇ ਨਖੇੜ ਕੇ ਦੱਸਿਆ ਵੀ ਗੁੰਗੇ ਸੁਫਨਾ ਡਿੱਠਾ ਅਤੇ ਅੰਦਰੋਂ ਅੰਦਰ ਹੀ ਰੋਵੇ। ਹੁਣ ਗੁਜ਼ਾਰਿਸ਼ ਇਹ ਵੀ ਇੱਕ ਬੰਦਾ ਬੋਲ ਹੀ ਨਹੀਂ ਸਕਦਾ, ਅਤੇ ਸਹੀ ਫਰਮਾਇਆ ਬਾਬਾ ਜੀ ਨੇ ਵੀ ਉਹਨੇ ਜੋ ਕੁਛ ਵੀ ਵੇਖਿਆ ਉਹ ਜਿੱਡੀਆਂ ਮਰਜ਼ੀ ਚਾਵਾਂ ਦੀਆਂ ਘੋੜੀਆਂ ਚੜ੍ਹਿਆ, ਜਿੰਨੇ ਮਰਜ਼ੀ ਉਹਨੇ ਲੋਰੇ ਲੁੱਟੇ ਨੇ ਕਿਸੇ ਖੂਬਸੂਰਤ ਤੋਂ ਖੂਬਸੂਰਤ ਗੱਲ ਦੇ, ਖਾਬ ਦੇ ਵਿੱਚ, ਸੁਪਨੇ ਦੇ ਵਿੱਚ, ਉਹ ਵਿਚਾਰਾ ਬਿਆਨ ਹੀ ਨਹੀਂ ਕਰ ਸਕਦਾ। ਅਤੇ ਉਹਨੇ ਫਿਰ ਰੋਣਾ ਹੀ ਹੈ ਨਾ, ਅਤੇ ਉਹਨੇ ਫਿਰ ਅੰਦਰੋਂ ਅੰਦਰ ਹੀ ਰੋਣਾ ਕਿ ਮੈਂ ਕਿਵੇਂ ਲੋਕਾਂ ਨੂੰ ਦੱਸਾਂ ਕਿ ਮੈਂ ਕੀ ਵੇਖਿਆ। ਯਾਨੀ ਇਹਦੇ ਤੋਂ ਅਸੀਂ ਇਹ ਵੀ ਮੁਰਾਦ ਲੈ ਸਕਦੇ ਹਾਂ ਕਿ ਕੋਈ ਅਜਿਹੀ ਖੁਸ਼ੀ ਅਜਿਹੇ ਟਾਈਮ ਬੰਦੇ ਨੂੰ ਮਿਲ ਜਾਏ, ਕੋਈ ਬੜੀ ਵੱਡੀ ਖੁਸ਼ਖਬਰੀ, ਕੋਈ ਬੜੀ ਵੱਡੀ ਨਿਮਤ ਮਿਲ ਜਾਏ, ਲੇਕਿਨ ਉਸ ਟਾਈਮ ਮਿਲੇ ਜਿਸ ਵਕਤ ਉਹਦੇ ਤੋਂ ਫਾਇਦਾ ਹੀ ਨਹੀਂ ਉਠਾ ਸਕਦਾ, ਅਤੇ ਉਹਦੀ ਵੀ ਹਾਲਤ ਇਸ ਤਰ੍ਹਾਂ ਹੀ ਹੋ ਜਾਂਦੀ ਹੈ ਵੀ ਗੁੰਗੇ ਸੁਫਨਾ ਡਿੱਠਾ ਅਤੇ ਅੰਦਰੋਂ ਅੰਦਰ ਹੀ ਰੋਵੇ। ਸਾਹਿਬੋ, ਇਹਦੇ ਨਾਲ ਹੀ ਸਾਡੇ ਅੱਜ ਦੇ ਵਿਲਾਗ ਦਾ ਸਮਾਂ ਬੀਤ ਗਿਆ ਹੈ। ਹੁਣ ਦਿਓ ਸਾਨੂੰ ਇਜਾਜ਼ਤ, ਲੈ ਵਾ ਯਾਰ ਹਵਾਲੇ ਰੱਬ ਦੇ ਅਤੇ ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋ ਸੀ, ਜਿਸ ਦਿਨ ਫੇਰ ਮਿਲਾਂਗੇ, ਰੱਬ ਰਾਖਾ ਅਤੇ ਅੱਲਾ ਬੇਲੀ। ਰੌਣਕ ਹੋ ਜਾਓ ਝੱਟ।